ਇਪੀਕਾਕ ਆਪਣੇ ਅੰਦਰ ਬਹੁਤ ਜ਼ਿਆਦਾ ਖਜ਼ਾਨਾ ਛਪਾਏ ਹੋਏ ਵੇ, ਲੇਕਿਨ ਅੱਜ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਦੇ ਖਜ਼ਾਨਿਆਂ ਦੇ ਵਿੱਚੋਂ ਕੋਈ ਥੋੜੀ ਜਿਹੀ ਖਜ਼ਾਨੇ ਦੀ ਤੁਹਾਨੂੰ ਝਲਕ ਦਿਖਾਈ ਦੇ। ਅੱਛਾ, ਵੈਸੇ ਤੇ ਇਹਨੂੰ ਪਹਿਚਾਨਣ ਵਾਸਤੇ ਇਹਦੀ ਜਿਹੜੀ ਅਲਾਮਤ ਬਾਰ-ਬਾਰ ਸਾਨੂੰ ਮਿਲਦੀ ਹੈ ਉਹ ਹੈ ਜੀ ਕਾਂਸਟੈਂਟ ਨਾਜ਼ੀਆ, ਯਾਨੀ ਕਿ ਅਗਰ ਉਲਟੀ ਆ ਵੀ ਜਾਵੇ ਤੇ ਮਤਲੀ ਜਿਹੜੀ ਹੈ ਉਹਦੀ ਕੈਫੀਅਤ ਬਰਕਰਾਰ ਰਹਿੰਦੀ ਹੈ। ਹਾਲਾਂਕਿ ਸਾਡੇ ਕੋਲ ਦੂਜੀਆਂ ਕਾਫੀ ਦਵਾਈਆਂ ਨੇ। ਪਲਸਾਟੀਲਾ ਦਾ ਮਰੀਜ਼ ਕਹਿੰਦਾ ਕਿ ਜੋ ਕੁਝ ਵੀ ਮੈਂ ਖਾਧਾ ਹੋਇਆ ਨਾ ਉਹ ਡਾਕਟਰ ਸਾਹਿਬ ਉੱਥੇ ਦਾ ਉੱਥੇ ਹੀ ਪਿਆ ਹੋਇਆ, ਯਾਨੀ ਕਿ ਸਵੇਰ ਦਾ ਵੀ ਖਾਧਾ ਹੋਇਆ ਤੇ ਸ਼ਾਮ ਤੱਕ ਵੀ ਹਜ਼ਮ ਨਹੀਂ ਹੁੰਦਾ। ਤੇ ਮਰੀਜ਼ ਕਹਿੰਦਾ ਕਿ ਯਾਰ ਅਗਰ ਮੈਨੂੰ ਕਹਿ ਆ ਜਾਵੇ ਨਾ, ਬਲਕਿ ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਉਂਗਲੀ ਮਾਰ ਕੇ ਗਲੇ ਦੇ ਵਿੱਚ ਉਹ ਜਿਹੜਾ ਸਭ ਕੁਝ ਕੱਢ ਦਿਆਂ, ਤੇ ਅਗਰ ਉਹ ਉਲਟੀ ਇੰਜ ਆ ਜਾਂਦੀ ਹੈ ਤੇ ਮਰੀਜ਼ ਸਕੂਨ ਮਹਿਸੂਸ ਕਰਦਾ ਹੈ। ਲੇਕਿਨ ਇਪੀਕਾਕ ਦੇ ਵਿੱਚ ਐਸਾ ਨਹੀਂ ਹੁੰਦਾ। ਇਪੀਕਾਕ ਦੇ ਅੰਦਰ ਇਹ ਜਿਹੜੀ ਮਸਲਸਲ ਮਤਲੀ ਹੈ ਇਹ ਮੌਜੂਦ ਰਹਿੰਦੀ ਹੈ।